प्यारे विद्यार्थियों, मैं हाँ तुहाड़ा अध्यापक महेंद्र पाल ब्रेटा। प्यारे विद्यार्थियों, अज असी पंजाब स्कूल सिक्ख्या बोर्ड दी पंजाबी पाठ पुस्तक जमात तीजी विचों पाठ सत्तवा दरिया ने कहा करांगे। प्यारे विद्यार्थियों, पहला असी इस पाठ नू पढ़ांगे, समझांगे, फिर असी इस दे पाठ अभ्यास दा अभ्यास करांगे, भाव प्रश्नां उत्तरां नूं हल करांगे। आओ पहला पाठ पढ़िए। बिरखू इक लकड़हारा सी, ओह दरिया दे उस पार रुखां दी इक रख विच लकड़ां कट्टण जाया करदा सी। ओह सारा दिन मेहनत करदा ते शाम नूं दरिया दे इस पार अपने घर मुड़ आउंदा। एक दिन दरिया चढ़िया होया सी। बिरखू जदों वापस घर परत रहा सी तां दरिया पार करदिआं एक छल आई। उस दी कुहाड़ी हथों छुट के दरिया विच जा डिगी। बिरखू ने दरिया नूं कहा, दरिया दरिया, मेरी कुहाड़ी मैनू मोड़ दे। मेरे कोल एने पैसे नहीं के मैं नवी कुहाड़ी लै सकां। ये कुहाड़ी अजे मैं कल ही खरीदी सी। प्यारे दरिया, मेरी कुहाड़ी कढ दे तां जो कल मैं अपने कम ते जा सकां। दरिया विचों आवाज आई, बिरखू जदों दरिया चढ़े तां संभल के इनू पार करो। दरिया विच तिन्न कुहाड़ियां डिग्गियां ने, इक सोने दी है, एक चांदी दी है ते एक कुहाड़ी लोहे दी। इन्हां विचों एक नूं लक्कड़ दा मुट्ठा लगा होया है। तेरी कुहाड़ी केड़ी है? दरिया दियां छल्लां उठियां तां तन्ने कुहाड़ियां किनारे नाल आ लगियां। बिरखू इन्हां कुहाड़ियां नूं हथ पा के कढ लै ते अपनी कुहाड़ी नूं पछाण लै, दरिया ने कहा। बिरखू लकड़हारे ने किनारे नाल आ लगियां तन्ने कुहाड़ियां नूं बाहर कढ लिया। सोने चांदी दियां कुहाड़ियां चमक रहियां सन, उस दी लोहे दी कुहाड़ी भी उन्हां विच सी। बिरखू अपनी कुहाड़ी वेख के खिड़ पिया। उहने दरिया नूं कहा, प्यारे चंगे दरिया, सोने ते चांदी दियां कुहाड़ियां मेरियां नहीं, ये लोहे वाली कुहाड़ी ही मेरी है। तू मेहनती होण दे नाल नाल सच्चा भी है, दरिया ने कहा। बिरखू तू भावें सारियां ही कुहाड़ियां रख लै। बिरखू लकड़हारा बहुत खुश होया। वो कुहाड़ियां चक के तुरन लगा तां दरिया ने कहा, चंगे बिरखू, मेरी एक गल सुनदा जाई। जंगल बेले ते रुखां दियां रखां धरती दी रौनक हन। ये सानू फल फुल देंदे हन, लक्कड़ देंदे हन, जड़ियां बूटियां देंदे हन, छावां देंदे हन। इन्हां जंगलां कारण, रुखां बिरखां कारण ही मीह पैंदे हन। नदियां च पानी बहिंदा है ते मैं सुकदा नहीं। दरिया ने कहा, बिरखू तू लकड़ां कट्टण दे नाल नाल रुख भी लाया कर। वध तो वध रुख लाओ, धरती नूं हरा भरा रखो। हर कोई रुख उगाए रुख लाए। प्यारे बच्चों, हुण असीं इस दा पाठ अभ्यास करांगे। प्रश्न पहला है सरल लवे, शब्द अर्थ रख, रुखां दियां रखां, रख भाव जंगल, परत रहा मुड़ रहा, खिड़ पिया खुश हो गया, मुठा हथा, दरिया नदी, छल लहर, संभल के ध्यान नाल, वहिंदा वगदा। मौखिक प्रश्न, लकड़ां कट्टन वाले नूं की कहा जाता है? हाँ प्यारे बच्चों, इसका उत्तर है, लकड़ां कट्टन वाले नूं लकड़हारा कहा जाता है। शाबाश।
ਦੂਜਾ ਪ੍ਰਸ਼ਨ ਹੈ, ਜੰਗਲ ਸਾਨੂੰ ਕੀ ਦਿੰਦੇ ਹਨ? ਹਾਂ ਪਿਆਰੇ ਬੱਚੋ, ਕੀ ਕੀ ਦਿੰਦੇ ਹਨ ਜੰਗਲ ਸਾਨੂੰ? ਜੰਗਲ ਸਾਨੂੰ ਫਲ, ਫੁੱਲ, ਲੱਕੜ, ਜੜੀਆਂ ਬੂਟੀਆਂ, ਛਾਵਾਂ ਦਿੰਦੇ ਹਨ। ਜੰਗਲ ਸਾਡੀ ਧਰਤੀ ਦੀ ਰੌਣਕ ਹਨ। ਧਰਤੀ ਨੂੰ ਹਰਿਆ ਭਰਿਆ ਰੱਖਣ ਲਈ ਕੀ ਕਰਨਾ ਚਾਹੀਦਾ ਹੈ? ਹਾਂ ਪਿਆਰੇ ਬੱਚਿਓ, ਕੀ ਕਰਨਾ ਚਾਹੀਦਾ ਸਾਨੂੰ? ਧਰਤੀ ਨੂੰ ਹਰਿਆ ਭਰਿਆ ਰੱਖਣ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ। ਠੀਕ ਉੱਤਰ ਅੱਗੇ ਸਹੀ ਦਾ ਨਿਸ਼ਾਨ ਅਤੇ ਗਲਤ ਵਾਕਾਂ ਅੱਗੇ ਗਲਤ ਦਾ ਨਿਸ਼ਾਨ ਲਾਓ। ਬਿਰਖੂ ਦੀ ਕੁਹਾੜੀ ਚਾਂਦੀ ਦੀ ਸੀ। ਹਾਂ ਪਿਆਰੇ ਬੱਚੇ, ਉਹ ਬਿਰਖੂ ਦੀ ਕੁਹਾੜੀ ਕਾਦੀ ਸੀ? ਲੋਹੇ ਦੀ। ਚਾਂਦੀ ਦੀ ਤਾਂ ਨਹੀਂ ਸੀ? ਨਹੀਂ, ਇਸ ਲਈ ਗਲਤ ਹੈ। ਬਿਰਖੂ ਇੱਕ ਲੱਕੜਹਾਰਾ ਸੀ। ਹਾਂ ਪਿਆਰੇ ਬੱਚੇ, ਉਹ ਬਿਰਖੂ ਲੱਕੜਾਂ ਕੱਟਣ ਦਾ ਕੰਮ ਕਰਦਾ ਸੀ। ਲੱਕੜਾਂ ਕੱਟਣ ਵਾਲੇ ਨੂੰ ਲੱਕੜਹਾਰਾ ਕਹਿੰਦੇ ਹਨ। ਇਹ ਬਿਲਕੁਲ ਸਹੀ ਹੈ। ਧਰਤੀ ਨੂੰ ਹਰਾ ਭਰਾ ਰੱਖਣ ਲਈ ਰੁੱਖਾਂ ਨੂੰ ਕੱਟਣਾ ਚਾਹੀਦਾ ਹੈ। ਨਹੀਂ ਪਿਆਰੇ ਬੱਚਿਓ, ਇਹ ਗਲਤ ਹੈ। ਧਰਤੀ ਨੂੰ ਹਰਾ ਭਰਾ ਰੱਖਣ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ। ਦਰਿਆ ਨੇ ਬਿਰਖੂ ਨੂੰ ਰੁੱਖ ਲਾਉਣ ਦੀ ਨਸੀਹਤ ਦਿੱਤੀ। ਬਿਲਕੁਲ ਸਹੀ ਪਿਆਰੇ ਬੱਚਿਓ, ਦਰਿਆ ਨੇ ਬਿਰਖੂ ਨੂੰ ਕਿਹਾ ਸੀ ਕਿ ਤੂੰ ਲੱਕੜਾਂ ਕੱਟਣ ਦੇ ਨਾਲ ਨਾਲ ਵੱਧ ਤੋਂ ਵੱਧ ਰੁੱਖ ਵੀ ਲਾਇਆ ਕਰ। ਇਸ ਲਈ ਬਿਲਕੁਲ ਸਹੀ ਹੈ। ਖਾਲੀ ਥਾਵਾਂ ਭਰੋ। ਬਿਰਖੂ ਰੁੱਖਾਂ ਦੀ ਇੱਕ ਡੈਸ਼ 'ਚ ਲੱਕੜਾਂ ਕੱਟਣ ਜਾਇਆ ਕਰਦਾ ਸੀ। ਪਿਆਰੇ ਬੱਚਿਓ, ਇਹਨਾਂ ਦੇ ਉੱਤਰ ਵੀ ਸਾਨੂੰ ਨੀਚੇ ਦਿੱਤੇ ਹੋਏ ਹਨ। ਰੱਖ ਵਿੱਚ। ਸ਼ਾਬਾਸ਼। ਜਦੋਂ ਦਰਿਆ ਚੜ੍ਹੇ ਤਾਂ ਸੰਭਲ ਕੇ ਇਸ ਨੂੰ ਪਾਰ ਕਰੋ। ਸ਼ਾਬਾਸ਼। ਦਰਿਆ ਵਿੱਚ ਖਾਲੀ ਥਾਂ ਕੁਹਾੜੀਆਂ ਡਿੱਗੀਆਂ ਨੇ। ਕਿੰਨੀਆਂ ਡਿੱਗੀਆਂ ਨੇ? ਤਿੰਨ। ਸੋਨੇ ਦੀ, ਚਾਂਦੀ ਦੀ ਅਤੇ ਬਿਰਖੂ ਦੀ ਲੋਹੇ ਵਾਲੀ ਕੁਹਾੜੀ। ਬਿਰਖੂ ਆਪਣੀ ਕੁਹਾੜੀ ਵੇਖ ਕੇ ਖਿੜ ਪਿਆ। ਵੱਧ ਤੋਂ ਵੱਧ ਰੁੱਖ ਲਾਓ, ਧਰਤੀ ਨੂੰ ਹਰਾ ਭਰਾ ਰੱਖੋ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਬਿਰਖੂ ਕੀ ਕੰਮ ਕਰਦਾ ਸੀ? ਹਾਂ ਪਿਆਰੇ ਬੱਚੇ, ਉਹ ਬਿਰਖੂ ਕੀ ਕੰਮ ਕਰਦਾ ਸੀ? ਬਿਰਖੂ ਲੱਕੜਾਂ ਕੱਟਣ ਦਾ ਕੰਮ ਕਰਦਾ ਸੀ। ਬਿਰਖੂ ਦੀ ਕੁਹਾੜੀ ਹੱਥੋਂ ਛੁੱਟ ਕੇ ਕਿੱਥੇ ਡਿੱਗ ਪਈ? ਹਾਂ ਪਿਆਰੇ ਬੱਚੇ, ਕਿੱਥੇ ਡਿੱਗੀ ਸੀ? ਬਿਰਖੂ ਦੀ ਕੁਹਾੜੀ ਹੱਥੋਂ ਛੁੱਟ ਕੇ ਦਰਿਆ ਵਿੱਚ ਡਿੱਗ ਪਈ। ਬਿਰਖੂ ਨੇ ਦਰਿਆ ਨੂੰ ਕੀ ਬੇਨਤੀ ਕੀਤੀ? ਬਿਰਖੂ ਨੇ ਦਰਿਆ ਨੂੰ ਕਿਹਾ, ਦਰਿਆ ਦਰਿਆ, ਮੇਰੀ ਕੁਹਾੜੀ ਮੈਨੂੰ ਮੋੜ ਦੇ। ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਨਵੀਂ ਕੁਹਾੜੀ ਲੈ ਸਕਾਂ। ਇਹ ਕੁਹਾੜੀ ਅਜੇ ਮੈਂ ਕੱਲ ਹੀ ਖਰੀਦੀ ਸੀ। ਪਿਆਰੇ ਦਰਿਆ, ਮੇਰੀ ਕੁਹਾੜੀ ਕੱਢ ਦੇ ਤਾਂ ਜੋ ਕੱਲ ਮੈਂ ਆਪਣੇ ਕੰਮ ਤੇ ਜਾ ਸਕਾਂ। ਦਰਿਆ ਵਿੱਚ ਕਿਹੜੀਆਂ ਕਿਹੜੀਆਂ ਕੁਹਾੜੀਆਂ ਸਨ? ਹਾਂ ਪਿਆਰੇ ਬੱਚਿਓ, ਦਰਿਆ ਵਿੱਚ ਤਿੰਨ ਕੁਹਾੜੀਆਂ ਸਨ। ਦਰਿਆ ਵਿੱਚ ਸੋਨੇ ਦੀ, ਚਾਂਦੀ ਦੀ ਅਤੇ ਬਿਰਖੂ ਵਾਲੀ ਲੋਹੇ ਦੀਆਂ ਕੁਹਾੜੀਆਂ ਸਨ। ਦਰਿਆ ਨੇ ਬਿਰਖੂ ਦੀ ਸੱਚਾਈ ਤੇ ਇਮਾਨਦਾਰੀ ਤੋਂ ਖੁਸ਼ ਹੋ ਕੇ ਉਸ ਨੂੰ ਕੀ ਦਿੱਤਾ? ਹਾਂ ਪਿਆਰੇ ਬੱਚਿਓ, ਉਹਦੀ ਸੱਚਾਈ ਤੇ ਇਮਾਨਦਾਰੀ ਤੋਂ ਖੁਸ਼ ਹੋ ਕੇ ਦਰਿਆ ਨੇ ਕੀ ਦਿੱਤਾ ਸੀਗਾ? ਦਰਿਆ ਨੇ ਬਿਰਖੂ ਦੀ ਸੱਚਾਈ ਤੋਂ ਖੁਸ਼ ਹੋ ਕੇ ਉਸ ਨੂੰ ਸੋਨੇ, ਚਾਂਦੀ ਅਤੇ ਲੋਹੇ ਦੀਆਂ ਕੁਹਾੜੀਆਂ ਦਿੱਤੀਆਂ ਸੀ। ਦਰਿਆ ਨੇ ਬਿਰਖੂ ਨੂੰ ਕੀ ਨਸੀਹਤ ਦਿੱਤੀ? ਪਿਆਰੇ ਬੱਚਿਓ, ਦਰਿਆ ਨੇ ਬਿਰਖੂ ਨੂੰ ਨਸੀਹਤ ਦਿੱਤੀ ਸੀਗੀ ਕਿ ਤੂੰ ਲੱਕੜਾਂ ਕੱਟਣ ਦੇ ਨਾਲ ਨਾਲ ਵੱਧ ਤੋਂ ਵੱਧ ਰੁੱਖ ਵੀ ਲਾਇਆ ਕਰ। ਦਰਿਆ ਨੇ ਬਿਰਖੂ ਨੂੰ ਲੱਕੜਾਂ ਕੱਟਣ ਦੇ ਨਾਲ ਨਾਲ ਰੁੱਖ ਲਾਉਣ ਦੀ ਨਸੀਹਤ ਦਿੱਤੀ। ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਪਿਆਰੇ ਬੱਚਿਓ, ਸਾਨੂੰ ਇਹ ਕੁਝ ਸ਼ਬਦ ਦਿੱਤੇ ਹੋਏ ਹਨ, ਅਸੀਂ ਇਹਨਾਂ ਦੇ ਵਾਕ ਬਣਾਉਣੇ ਹਨ। ਇੱਕ ਅਜਿਹਾ ਵਾਕ ਲਿਖਣਾ ਹੈ ਜਿਸ ਵਿੱਚ ਇਸ ਸ਼ਬਦ ਦੀ ਵਰਤੋਂ ਕੀਤੀ ਹੋਈ ਹੋਵੇ।
ਜਿਵੇਂ ਸਰਲ ਦੇ ਸਭ ਤੋਂ ਪਹਿਲਾ ਸ਼ਬਦ ਹੈ ਲੱਕੜਹਾਰਾ। ਲੱਕੜਾਂ ਕੱਟਣ ਵਾਲੇ ਨੂੰ ਲੱਕੜਹਾਰਾ ਕਹਿੰਦੇ ਹਨ। ਇਹ ਦੇਖੋ, ਇਹ ਲੱਕੜਹਾਰਾ ਸ਼ਬਦ ਸੀ, ਲੱਕੜਹਾਰੇ ਨੂੰ ਅਸੀਂ ਇਸ ਵਾਕ ਦੇ ਵਿੱਚ ਵੀ ਵਰਤਿਆ ਹੈ, ਇਸੇ ਲਈ ਕਹਿੰਦੇ ਹਨ ਵਾਕਾਂ ਵਿੱਚ ਵਰਤੋ। ਦਰਿਆ, ਦਰਿਆ ਵਿੱਚ ਸੋਨੇ ਚਾਂਦੀ ਅਤੇ ਲੋਹੇ ਦੀਆਂ ਕੁਹਾੜੀਆਂ ਸਨ। ਜੰਗਲ, ਜੰਗਲ ਸਾਨੂੰ ਫਲ, ਫੁੱਲ, ਲੱਕੜ, ਜੜੀਆਂ ਬੂਟੀਆਂ, ਛਾਵਾਂ ਦਿੰਦੇ ਹਨ। ਕੁਹਾੜੀ, ਬਿਰਖੂ ਦੀ ਕੁਹਾੜੀ ਲੋਹੇ ਦੀ ਸੀ। ਮਿਹਨਤੀ, ਬਿਰਖੂ ਸੱਚਾ, ਇਮਾਨਦਾਰ ਅਤੇ ਮਿਹਨਤੀ ਵਿਅਕਤੀ ਸੀ। ਰੁੱਖ, ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ। ਧਰਤੀ, ਸਾਨੂੰ ਧਰਤੀ ਨੂੰ ਹਰਾ ਭਰਾ ਬਣਾ ਕੇ ਰੱਖਣਾ ਚਾਹੀਦਾ ਹੈ। ਸ਼ਾਬਾਸ਼, ਸਮਝੋ ਤੇ ਲਿਖੋ ਪਿਆਰੇ ਬੱਚਿਓ। ਸਾਨੂੰ ਦਿੱਤਾ ਹੈ ਰੁੱਖ, ਰੁੱਖਾਂ। ਹਾਂ ਪਿਆਰੇ ਬੱਚਿਓ, ਇਹ ਇੱਕ ਰੁੱਖ ਹੈ, ਇਹ ਇੱਕ ਤੋਂ ਵੱਧ ਰੁੱਖਾਂ ਦੀ ਗੱਲ ਹੋ ਰਹੀ ਹੈ। ਇਸ ਲਈ ਅਸੀਂ ਇਹ ਹੈ ਨ ਵਚਨ ਬਦਲੋ, ਇਹ ਇੱਕ ਵਚਨ ਹਨ, ਇਹ ਬਹੁ ਵਚਨ ਹਨ, ਅਸੀਂ ਇਹਨਾਂ ਦੇ ਵਚਨ ਬਦਲਣੇ ਹਨ। ਇਸੇ ਤਰ੍ਹਾਂ ਲੱਕੜ, ਲੱਕੜਾਂ, ਕੁਹਾੜੀ, ਕੁਹਾੜੀਆਂ, ਛੱਲ, ਛੱਲਾਂ, ਬੂਟੀ, ਬੂਟੀਆਂ। ਰਚਨਾਤਮਕ ਪਰਖ, ਰੁੱਖਾਂ ਤੋਂ ਸਾਨੂੰ ਕੀ-ਕੀ ਮਿਲਦਾ ਹੈ ਪਿਆਰੇ ਬੱਚਿਓ, ਇਹ ਤੁਸੀਂ ਲਿਖਣਾ ਹੈ। ਆਪਾਂ ਦੇਖਦੇ ਹਾਂ, ਰੁੱਖ ਸਾਨੂੰ ਫਲ ਦਿੰਦੇ ਹਨ, ਫੁੱਲ ਦਿੰਦੇ ਹਨ, ਰੁੱਖ ਸਾਨੂੰ ਲੱਕੜ ਦਿੰਦੇ ਹਨ, ਰੁੱਖ ਸਾਨੂੰ ਜੜੀਆਂ ਬੂਟੀਆਂ ਦਿੰਦੇ ਹਨ, ਰੁੱਖਾਂ ਤੋਂ ਸਾਨੂੰ ਛਾਵਾਂ ਮਿਲਦੀਆਂ ਹਨ, ਰੁੱਖਾਂ ਦੇ ਕਾਰਨ ਹੀ ਮੀਂਹ ਪੈਂਦੇ ਹਨ। ਪਿਆਰੇ ਬੱਚਿਓ, ਵੈਸੇ ਤਾਂ ਤੁਸੀਂ ਪਹਿਲਾਂ ਵੀ ਬਹੁਤ ਰੁੱਖ ਲਾ ਰਹੇ ਹੋ, ਤਾਂ ਤੁਸੀਂ ਆਪਣੇ ਜਨਮ ਦਿਨ ਤੇ ਘੱਟੋ ਘੱਟ ਇੱਕ ਰੁੱਖ ਜ਼ਰੂਰ ਲਾਣਾ ਹੈ। ਤੇ ਰੁੱਖਾਂ ਨਾਲ ਹੀ ਸਾਡੀ ਜਿਹੜੀ ਧਰਤੀ ਹੈ ਇਹ ਸੋਹੰਦੀ ਹੈ, ਰੌਣਕ ਹੈ ਸਾਡੀ ਧਰਤੀ ਦੇ ਉੱਤੇ, ਤੇ ਸਾਨੂੰ ਸਾਹ ਲੈਣ ਲਈ ਜਿਹੜੀ ਆਕਸੀਜਨ ਹੈ ਉਹ ਵੀ ਰੁੱਖਾਂ ਤੋਂ ਹੀ ਮਿਲਦੀ ਹੈ ਪਿਆਰੇ ਬੱਚਿਓ। ਇਸ ਲਈ ਤੁਸੀਂ ਵੱਧ ਤੋਂ ਵੱਧ ਰੁੱਖ ਲਾਓ, ਹਰ ਮਨੁੱਖ ਲਾਵੇ ਇੱਕ ਰੁੱਖ। ਬਹੁਤ ਬਹੁਤ ਧੰਨਵਾਦ ਪਿਆਰੇ ਦੋਸਤੋ, ਮਿਲਾਂਗੇ ਅਗਲੀ ਹੋਰ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।